ਹਾਏ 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 ਇਹ ਛਲਾਂਗਾ ਨੇ ਨਾ ਉਹਦਾ ਸਾਲੇ ਪਾਕਿਸਤਾਨ ਵਾਇਆ ਕੌਣ ਮੈਂ ਤੋਂ ਤੂੰ ਮਾਲ ਉਹ ਜੀਓ ਜੀ ਰਾਜ ਸਾਹਿਬ ਲੈ ਗਿਓ ਮੋਜ ਹਾਏ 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 ਇਹ ਗਰਾਰੀਆਂ ਚੱਲਣੀਆਂ ਪਈਆਂ ਸਾਰੀ ਮੁਹੰਮਦ ਕੋਈ ਆਪਣਾ ਗੱਲ ਹਨ ਇਸਫ ਲੈ ਉਹਨਾਂ ਮੁਹੰਮਦ ਨੂੰ ਸਲਾਵੇ ਬਾਬਾ ਨੂੰ ਬਾਬਾ ਇਤਲਾ ਬਾਬਾ ਪੱਲੇ ਵਾਇਆ ਨੂੰ ਓਏ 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 ਉਹ ਗੁਮ ਹਾਏ ਹਾਏ ਓਹੋ ਓਹੋ Dendiya wo kamu ramçma di ne iyi dendiya wo kamu dendiya la ya dendiya besta la iyi kile babu alma ਉਫ ਇਹ ਫੁਰਤੀਆਂ ਤੇਰੀਆਂ ਜੀਓ ਜ਼ਿੰਦਾਬਾਦ ਰਾਜ ਸਾਹਿਬ ਦਿਮਾਗ